ਮਾਰਿਆ ਮੈਨੂੰ ਦਲੀਲ ਨਾ ਕਰ, ਮੇਰੇ ਕੋਲ ਬੋਲ ਨਹੀਂ ਹੁੰਦਾ। ਚੰਗਾ ਲੱਗਦਾ ਮੈਂ ਤਾਂ ਮਾਰ ਮਾਰ ਕੇ ਸਿੱਖਾਂ ਨੂੰ ਪੜ ਨਹੀਂ ਆ ਮੈਂ ਉਹਨੂੰ ਲਵਾਣੀ ਕਰਦਾ ਨਾ ਫਿਰ ਮਾਰ ਮਾਰ
ਕੇ ਸਬਜ਼ੀ ਤਾਂ ਨਹੀਂ ਵਾਦੀ ਥੱਲੇ ਮਾਰਿਆ ਚੁੱਪ ਕੇ ਥੱਲੇ ਫਿਰ ਉੱਤੇ ਬਾਹਰ ਨੱਕਣਾ ਬੰਦ ਦੇ ਕਿਤੇ ਬਗੈਰ ਤਾਂ ਬੱਚੇ ਇਹਨਾਂ ਦਾ ਹੈਰਾਨ ਹੈ ਨਾ दूसरा कदम